ਕਿਸਾਨੀ ਅੰਦੋਲਨ ਦਾ ਅੱਜ ਤੀਸਰਾ ਦਿਨ ਹੈ ਔਰ ਤਸਵੀਰਾਂ ਜਿਹੜੀਆਂ ਨੇ ਸ਼ੁਰੂਆਤੀ ਜਿਹੜਾ ਪੁਆਇੰਟ ਹੈ ਜਿਸ ਜਗ੍ਹਾ ਦੇ ਉੱਪਰ ਬੈਰੀਕੇਟਿੰਗ ਕੀਤੀ ਗਈ ਹੈ ਉਸ ਦੀਆਂ ਪਹਿਲਾਂ ਦਿਖਾਉਂਦੇ ਹਾਂ ਔਰ ਬਾਅਦ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੇ ਪ੍ਰਬੰਧ ਕਰ ਚੁੱਕਿਆ ਕਿ ਅੱਗੇ ਨਹੀਂ ਜਾਣਾ ਔਰ ਦੂਸਰੀ ਤਰਫ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਦੋਨਾਂ ਬੈਰੀਅਰਸ ਦੇ ਜਿਹੜੇ ਆਉਣ ਵਾਲਾ ਰਸਤਾ ਹੈ ਇੱਕ ਜਾਣ ਵਾਲਾ ਰਸਤਾ ਹੈ ਇਹ ਜਿਸ ਜਗ੍ਹਾ 'ਤੇ ਅਸੀਂ ਖੜ੍ਹੇ ਹਾਂ ਪੰਜਾਬ ਦਾ ਰਸਤਾ ਹੈ ਔਰ ਪੰਜਾਬ ਤੋਂ ਦੂਸਰੀ ਤਰਫ ਹਰਿਆਣੇ ਜਾਣ ਵਾਲਾ ਜਿਹੜਾ ਰਸਤਾ ਹੈ ਤਾਂ ਉਸ ਜਗ੍ਹਾ ਦੇ ਉੱਪਰ ਬੈਰੀਅਰ ਦੇ ਉੱਤੇ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ ਬੈਰੀਕੇਟਿੰਗ ਕੀਤੀ ਗਈ ਹੈ ਔਰ ਨਾਲ ਦੀ ਨਾਲ ਦੱਸਦੀ ਕਿ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ ਅਥਰੂ ਗੈਸ ਦੇ ਗੋਲੇ ਲਗਾਤਾਰ ਸੁੱਟ ਰਹੇ ਸੀ ਔਰ ਪਹਿਲੀ ਜਿਹੜੀ ਲੇਅਰ ਹੈ ਉਹਨਾਂ ਵੱਲੋਂ ਕਿਸਾਨਾਂ ਵੱਲੋਂ ਤੋੜ ਦਿੱਤੀ ਗਈ ਔਰ ਦੂਸਰੀ ਤਰਫ ਜੇਕਰ ਗੱਲ ਕਰੀ ਤਾਂ ਕੀ ਕੁਝ ਹਾਲਾਤ ਨੇ ਔਰ ਨਾਲ ਨਾਲ ਜਿਹੜੇ ਕਿਸਾਨੋ ਆਗੂ ਨੇ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੈਗੀ ਆ ਉਹ ਜ਼ਰੂਰ ਕਰਦੇ ਰਹਾਂਗੇ ਔਰ ਦੂਸਰੀ ਤਰਫ ਜੇਕਰ ਗੱਲ ਕੀਤੀ ਜਾਵੇ ਤਾਂ ਕੀ ਅਗਲੇ ਹਾਲਾਤ ਜਿਹੜੇ ਨੇ ਉਹ ਵੀ ਗੱਲਬਾਤ ਕਰਦੇ ਆ ਕਿਹੜੀ ਤੁਹਾਡੀ ਯੂਨੀਅਨ ਕਿਹੜੀ ਔਰ ਅੱਜ ਜਿਹੜਾ ਇਹ ਪ੍ਰਬੰਧ ਤੁਸੀਂ ਕੀਤਾ ਹੈ ਇਹਦੀ ਕੀ ਲੋੜ ਪੈ ਗਈ ਸੀਗੀ? ਸਾਡੀ ਯੂਨੀਅਨ ਜਿਹੜੀ ਆ ਉਹ ਸੰਯੁਕਤ ਕਿਸਾਨ ਮੋਰਚਾ ਗਾਜਰਾ ਨੀਤਕਾ ਸਾਰੀਆਂ ਜਥੇਬੰਦੀਆਂ ਰਲ ਕੇ ਐਕਸ਼ਨ ਕਰ ਰਹੀਆਂ ਨੇ। ਲੋੜ ਸਾਨੂੰ ਤਾਂ ਪਈ ਆ, ਦਿੱਲੀ ਜੋ ਸੈਂਟਰ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸੀ, ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰੂ ਅਤੇ ਮੋਦੀ ਨੇ ਖੁਦ ਸਾਨੂੰ ਇਹ ਭਰੋਸਾ ਦਿੱਤਾ ਸੀ ਵੀ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ ਨੇ, ਤੁਸੀਂ ਆਪਣੇ ਘਰ ਨੂੰ ਜਾਓ, ਸਾਰੇ ਕਾਨੂੰਨ ਰੱਦ ਕਰ ਦਿੱਤੇ ਆ। ਉਹ 'ਚ MSP ਦਾ ਵੀ ਜਿਹੜੀਆਂ ਬਾਕੀ ਮੰਗਾਂ ਸੀ ਉਹ ਵੀ ਸੀ। ਉਹਦੇ ਤੋਂ ਮਗਰੋਂ ਮੋਦੀ ਸਰਕਾਰ ਜਿਹੜੀ ਆ ਹੁਣ 2.5 ਸਾਲ ਲੰਘ ਗਏ ਆ ਮੁੱਕਰ ਗਈ, ਉਹਦੇ ਮੁੱਕਰਨ ਕਰਕੇ ਅਤੇ ਲਾਗੂ ਨਾ ਕਰਨ ਕਰਕੇ ਜਦੋਂ ਸਰਕਾਰ ਨਾਲ ਗੱਲਬਾਤ ਹੁੰਦੀ ਆ ਤਾਂ ਸਰਕਾਰ ਚੋਰ ਮੋਰੀਆਂ ਰਾਹੀਂ ਪਿਛਲੇ ਦਰਵਾਜ਼ੇ ਥਾਈਂ ਉਹੋ ਹੀ ਮੰਗਾਂ ਜਿਹੜੀਆਂ ਨੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਨੇ ਉਹਨਾਂ ਨੂੰ ਦੁਬਾਰਾ ਸਾਡੇ ਉੱਤੇ ਥੋਪ ਰਹੀ ਆ। ਸਾਡੀ ਜਿਹੜੀ MSP ਦੀ ਗਰੰਟੀ ਆ ਉਹ ਨਹੀਂ ਦੇ ਰਹੀ, ਬਾਕੀ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਉਹਨਾਂ ਲਾਗੂ ਨਹੀਂ ਕਰ ਰਹੀ ਦੁਬਾਰਾ, ਇਹਦੇ ਕਰਕੇ ਸਾਨੂੰ ਫਿਰ ਅੱਜ ਐਕਸ਼ਨ ਕਰਨਾ ਪਿਆ। ਬੀਤੇ ਦਿਨੀ ਤੁਸੀਂ ਲੋਕ ਅੱਗੇ ਜਾ ਰਹੇ ਸੀ, ਅੱਜ ਤੁਸੀਂ ਤੇ ਪਾਈਪ ਵੀ ਬਣਦੀ ਹੈ, ਤਾਰ ਵੀ ਬਣਦੀ ਹੈ, ਇਹਦੀ ਕੀ ਲੋੜ ਸੀਗੀ, ਇਹਦੀ ਕੋਈ ਖਾਸ ਲੋੜ ਪੈ ਗਈ ਜਿਸ ਤੋਂ ਬਾਅਦ ਇਹ ਪ੍ਰਬੰਧ ਕਰਨਾ ਪੈ ਗਿਆ ਵੀ ਅੱਗੇ ਨਹੀਂ ਜਾਣ ਦੇਣਾ ਕਿਸੇ ਨੂੰ? ਇਹ ਸਾਰਾ ਕੁਝ ਜਿਹੜਾ ਵਾ ਨਾ ਮੋਰਚੇ 'ਚੋਂ ਨਿਕਲਿਆ ਵਾ, ਕਿਉਂਕਿ ਸਰਕਾਰ ਦੇ ਘੁਸਪੈਠੀਏ, ਸਰਕਾਰ ਦੀ ਜਸੂਸ, ਸਰਕਾਰ ਦੇ ਹੁੱਲੜਬਾਜ਼, ਉਹਨਾਂ ਨੇ ਕੱਲ੍ਹ ਹੁੱਲੜਬਾਜ਼ੀ ਕਰਕੇ ਇੱਕ ਆਪਣੇ ਬੰਦਿਆਂ ਕੋਲੋਂ ਪੱਤਰਕਾਰ 'ਤੇ ਹਮਲਾ ਕਰਾ ਕੇ ਉਹਨੂੰ ਜ਼ਖਮੀ ਕਰ ਦਿੱਤਾ ਔਰ ਸਾਡੇ ਬੰਦਿਆਂ ਦਾ ਉਹ 'ਚ ਇੱਕ ਮਾਸਾ ਵੀ ਕਸੂਰ ਨੀਗਾ, ਇਹਨਾਂ ਡਰੋਨ ਜਿਹੜਾ ਵਾ ਉਹ ਪਤੰਗ ਨਾਲ ਕੇ ਡਿੱਗਾ, ਉਹਦੇ ਕਰਕੇ ਇਹਨਾਂ ਨੇ ਸਾਡਾ ਨਾਂ ਲਾਇਆ ਅਤੇ ਇਹਨਾਂ ਦੇ ਹੁੱਲੜਬਾਜ਼ ਬੰਦਿਆਂ ਨੇ ਉਹ ਪੱਤਰਕਾਰ ਨੂੰ ਸੱਟਾਂ ਲਾਈਆਂ। ਉਹ ਤੋਂ ਬਾਅਦ ਸਰਕਾਰ ਨਾਲ ਗੱਲਬਾਤ ਹੋਈ, ਸਰਕਾਰ ਨੇ ਕਿਹਾ ਤੁਹਾਡੇ ਬੰਦੇ ਜਿਹੜੇ ਆ ਉਹ ਹੁੱਲੜਬਾਜ਼ੀ ਕਰਦੇ ਆ, ਉਹ ਹੁੱਲੜਬਾਜ਼ੀ ਨੂੰ ਰੋਕਣ ਵਾਸਤੇ ਸਾਡੇ ਬੰਦਿਆਂ ਡਿਊਟੀ ਲਾਈ ਆ ਵੀ ਆਪਣੇ ਬੰਦਿਆਂ ਨੂੰ ਇਸ ਤਾਰ ਤੋਂ ਅੱਗੇ ਨਹੀਂ ਜਾਣ ਦੇਵਾਂਗੇ, ਸਵੇਰ ਤੋਂ ਨਹੀਂ ਜਾਣ ਦੇ ਰਹੇ ਉਹ। ਉਹਨਾਂ ਨੇ ਗੋਲੇ ਮਾਰੇ ਆ ਜਦੋਂ ਨਹੀਂ ਜਾਣ? ਹਾਂਜੀ, ਨਹੀਂ ਜਥਰੂ ਗੈਸ ਦੇ ਗੋਲੇ ਮਾਰੇ ਉਹਨਾਂ ਨੇ ਜਦੋਂ ਅੱਗੇ ਗੋਲੇ ਉਹਨਾਂ ਤਾਂ ਨਹੀਂ ਗਏ ਮਾਰੇ, ਉਹਨਾਂ ਨੇ ਕਿਹਾ ਵੀ ਤੁਹਾਡੇ ਬੰਦੇ ਜਿਹੜੇ ਆ ਉਹ ਸਾਡੇ ਪੱਥਰ ਮਾਰਦੇ ਆ, ਅਸੀਂ ਤਾਂ ਕਰਕੇ ਗੋਲੇ ਚਲਾਉਂਦੇ ਹਾਂ। ਪਰ ਬਿਲਕੁਲ ਗਲਤ ਆ, 2 ਦਿਨ ਸਾਡੇ ਬੰਦੇ ਸ਼ਾਂਤ ਵੀ ਬਿਠੇ ਰਹੇ ਆ, ਇਹਨਾਂ ਨੇ ਗੋਲੇ ਮਾਰੇ, ਕੱਲ੍ਹ ਮੇਰੇ ਤੋਂ 10 ਫੁੱਟ ਅਗਲੇ ਬੰਨੇ ਗੋਲਾ ਮੇਰੇ ਅੱਗੇ ਵੱਜਾ ਵਾ ਔਰ ਮੈਨੂੰ 3-4 ਮਿੰਟ ਮੇਰੀਆਂ ਅੱਖਾਂ ਜਿਹੜੀਆਂ ਹੈਗੀਆਂ ਔਰ ਜਲਦੀਆਂ ਰਹੀਆਂ, ਮੱਥਾ ਮੇਰਾ ਜਲਦਾ ਰਿਹਾ। ਜੇ ਸੂਝਵਾਨ ਬੰਦੇ ਮੈਨੂੰ ਪਾਣੀ ਦੇ ਛਿੱਟੇ ਨਾ ਮਾਰਦੇ, ਮੈਨੂੰ ਲੂਣ ਨਾ ਦਿੰਦੇ, ਮੇਰਾ ਸਾਹ ਹੁਣ ਬੰਦ ਹੋ ਗਿਆ ਸੀ। ਤਾਂ ਇੱਕ ਵਾਰ ਤਸਵੀਰ ਜਿਹੜੀ ਹੈਗੀ ਆ ਉਹ ਜ਼ਰੂਰ ਦਿਖਾਵਾਂਗੇ ਕਿ ਇਹ ਰਸਤਾ ਜਿਹੜਾ ਬਿਲਕੁਲ ਇਹੀ ਤਾਰ ਦੇ ਰਾਹੀਂ ਬੰਦ ਕੀਤਾ ਔਰ ਬੈਰੀਕੇਟਿੰਗ ਤੋਂ ਜੇਕਰ ਗੱਲ ਕਰੀਏ ਤਾਂ ਲਗਭਗ 100 ਫੁੱਟ ਪਹਿਲਾਂ ਹੀ ਦੇਖੋ ਇੱਕ ਵਾਰ ਜ਼ਰੂਰ ਦਿਖਾਵਾਂਗੇ। ਇਹ ਦੂਸਰੀ ਤਰਫ ਜਿਹੜਾ ਹਰਿਆਣੇ ਦਾ ਬੈਰੀਕੇਟ ਹੈ, ਹਰਿਆਣੇ ਦਾ ਬਾਰਡਰ ਹੈ ਔਰ ਇਸ ਤੋਂ 100 ਫੁੱਟ ਪਹਿਲਾਂ ਹੀ ਕਿਸਾਨਾਂ ਵੱਲੋਂ ਬੈਰੀਕੇਟਿੰਗ ਦਾ ਕਹਿ ਲਈ ਇੱਕ ਤਾਰ ਲਗਾ ਦਿੱਤੀ ਗਈ ਹੈ ਇਸ ਜਗ੍ਹਾ ਦੇ ਉੱਪਰ, ਜਿਸ ਤੋਂ ਬਾਅਦ ਕੋਈ ਵੀ ਜਿਹੜਾ ਕਿਸਾਨ ਆਗੂ ਹੈ ਜਾਂ ਫਿਰ ਕੋਈ ਵੀ ਜਿਹੜਾ ਨੁਮਾਇੰਦਾ ਹੈ ਕਿਸਾਨਾਂ ਦਾ ਉਹ ਅੱਗੇ ਨਹੀਂ ਆਵੇਗਾ ਔਰ ਅੱਗੇ ਜਾ ਕੇ ਜਿਹੜਾ ਉਹਨਾਂ ਦੇ ਨਾਲ ਹੁੱਲੜਬਾਜ਼ੀ ਨਹੀਂ ਕਰੇਗਾ ਜਾਂ ਫਿਰ ਉਹਨਾਂ ਨੂੰ ਪੱਥਰ ਮਾਰਨ ਦੇ ਲਈ ਉਤਸ਼ਾਹਿਤ ਨਹੀਂ ਕਰੇਗਾ, ਗੋਲਾ ਮਾਰਨ ਦੇ ਲਈ ਉਤਸ਼ਾਹਿਤ ਨਹੀਂ ਕਰੇਗਾ। ਲੇਕਿਨ
ਜਦੋਂ ਗੱਲ ਆਉਂਦੀ ਹੈ ਕਿ ਲਗਾਤਾਰ 3 ਦਿਨ ਪਹਿਲਾਂ ਤੋਂ ਹੀ ਸ਼ਾਂਤਮਈ ਪ੍ਰਦਰਸ਼ਨ ਕਿਸਾਨ ਕਰ ਰਹੇ ਸੀ, ਤਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਜਿਹੜਾ ਥਰੂ ਗੈਸ ਦੇ ਗੋਲੇ ਸੁੱਟੇ ਗਏ, ਔਰ ਦੂਸਰੀ ਤਰਫ ਅਥਰੀ ਗੈਸ ਦੇ ਗੋਲੇ ਦੇ ਨਾਲ ਨਾਲ ਜੇਕਰ ਗੱਲ ਕਰੀਏ ਤਾਂ ਛਰੇ ਜਿਹੜੇ ਸੀਗੇ ਉਹ ਵੀ ਚਲਾਏ ਗਏ, ਤਾਂ ਥੋੜ੍ਹਾ ਨਜ਼ਦੀਕ ਜਾਣ ਦੀ ਵੀ ਕੋਸ਼ਿਸ਼ ਕਰਾਂਗੇ। ਤਾਂ ਪੂਰਾ ਏਰੀਆ ਜਿਹੜਾ ਹੈਗਾ ਉਹਨੂੰ ਕਿਸਾਨਾਂ ਨੇ ਖਾਲੀ ਕਰਵਾ ਦਿੱਤਾ ਹੈ, ਤਾਂ ਜਿੱਥੋਂ ਤੱਕ ਜਿਹੜੀ ਨਿਗਾਹ ਜਾਂਦੀ ਹੈ ਕੈਮਰੇ ਦੀ, ਉੱਥੋਂ ਤੱਕ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਫੋਰਸ ਹੈ ਉਹ ਡਿਪਲੋਇਡ ਕੀਤੀ ਹੋਈ ਹੈ, ਔਰ ਪੱਥਰ ਜਿਹੜੇ ਵੱਡੇ ਰੱਖੇ ਹੋਏ ਵੀ ਕੋਈ ਵੀ ਕਿਸਾਨ ਆਗੂ ਜਿਹੜਾ ਉਹ ਅੱਗੇ ਪਹੁੰਚ ਨਾ ਸਕੇ। ਲੇਕਿਨ ਦੂਸਰੀ ਤਰਫ ਇਹ ਜਿਹੜਾ ਸਿੱਧਾ ਰਸਤਾ ਇੱਥੋਂ 200 ਫੁੱਟ ਦੂਰ ਜਿਹੜੇ ਹਰਿਆਣਾ ਦੇ ਪੁਲਿਸ ਕਰਮੀ ਨੇ, ਜਿਨ੍ਹਾਂ ਦੇ ਵਿੱਚ ਰੈਪਿਡ ਐਕਸ਼ਨ ਫੋਰਸ ਆਉਂਦੀ ਹੈ, ਹਰਿਆਣਾ ਪੁਲਿਸ ਆਉਂਦੀ ਹੈ, ਉਹ ਸਾਰੇ ਜਿਹੜੇ ਕਿਸਾਨਾਂ ਦੇ ਉੱਤੇ ਜਿਹੜਾ ਧਾਵਾ ਬੋਲਣ ਦੇ ਲਈ ਫਿਲਹਾਲ ਤਿਆਰ ਨੇ। ਔਰ ਨਾਲ ਦੀ ਨਾਲ ਗੱਲ ਕਰੀ ਤਾਂ ਪਹਿਲਾਂ ਤੋਂ ਹੀ ਡਰੋਨ ਦੇ ਜ਼ਰੀਏ ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਸੀ, ਲੇਕਿਨ ਜਦੋਂ ਬੀਤੇ ਦਿਨੀ ਪਤੰਗਬਾਜ਼ੀ ਦੇ ਨਾਲ ਰੋਕ ਦਿੱਤਾ ਗਿਆ। ਲੇਕਿਨ ਦੂਸਰੀ ਤਰਫ ਇੱਕ ਹੋਰ ਜਿਹੜੀ ਵੱਡੀ ਗੱਲ ਇਹ ਵੀ ਹੈ ਕਿ ਜਿਹੜੇ ਜਿਸ ਜਗ੍ਹਾ ਦੇ ਉੱਪਰ ਲਿਖਿਆ ਹੁੰਦਾ ਟੋਲ ਪਲਾਜ਼ੇ ਦੇ ਨਾਲ ਜਿਹੜਾ ਬੋਰਡ ਲੱਗਿਆ ਹੋਇਆ, ਤਾਂ ਕਾਫੀ ਭਾਰਾ ਜਿਹੜਾ ਕਹਿ ਰਹੀ ਮਟੀਰੀਅਲ ਯੂਜ਼ ਕਰਕੇ ਇਸ ਨੂੰ ਬਣਾਇਆ ਜਾਂਦਾ, ਮੋਟਾ ਮਟੀਰੀਅਲ ਯੂਜ਼ ਕਰਕੇ ਇਸ ਨੂੰ ਪਾਇਆ ਜਾਂਦਾ। ਲੇਕਿਨ ਹਰਿਆਣਾ ਸਰਕਾਰ ਵੱਲੋਂ ਜਿਹੜੇ ਗੋਲੇ ਸੁੱਟੇ ਗਏ ਆ, ਜਿਨ੍ਹਾਂ ਦੇ ਵਿੱਚ ਸੋਨਿਕ ਬੰਬ ਸੀਗੇ ਜਾਂ ਫਿਰ ਅਥਰੂ ਗੈਸ ਦੇ ਗੋਲੇ ਸੀ ਜਾਂ ਫਿਰ ਰਬੜ ਬੁਲਟ ਜਿਹਦਾ ਇਸਤੇਮਾਲ ਕੀਤਾ ਜਾਂਦਾ ਸੀ, ਤਾਂ ਉਸ ਦੀ ਜਿਹੜੀ ਸੱਟ ਹੈ, ਉਸਦੀ ਮਾਰ ਹੈ, ਉਹ ਕਿੰਨੀ ਭਿਆਨਕ ਹੋਵੇਗੀ ਕਿ ਉਸ ਦੇ ਵਿੱਚ ਵੀ ਜਿਹੜੇ ਛੇਕ ਨੇ ਉਹ ਹੋ ਗਏ ਨੇ। ਤਾਂ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਜਿਹੜੀ ਉਹ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਦਿਖਾਵੇ ਕਿ ਇਹ ਟੀਨ ਦੇ ਵਿੱਚ ਵੀ ਛੇਕ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ, ਇਸ ਜਿਹੜਾ ਗੋਲੇ ਸੁੱਟੇ ਗਏ ਨੇ, ਜਿਹੜੇ ਸੋਨਿਕ ਬੰਬ ਸੁੱਟੇ ਗਏ ਨੇ। ਤਾਂ ਫਿਰ ਵੀ ਹਾਲਾਤ ਜਿਹੜੇ ਅਜਿਹੇ ਬਣਦੇ ਨੇ ਕਿ ਬੀਤੇ ਕੱਲ੍ਹ ਦੇ ਵੀ ਜਿਹੜੇ ਗੋਲੇ ਸੁੱਟੇ ਸੀਗੇ, ਉਸ ਤੋਂ ਬਾਅਦ ਵੀ ਲਗਾਤਾਰ ਜਿਹੜਾ ਅਸਰ ਹੈ ਉਹ ਅਜੇ ਤੱਕ ਵੀ ਦਿਖਾਈ ਦੇ ਰਿਹਾ। ਲੇਕਿਨ ਹੁਣ ਕੀ ਕੁਝ ਹਾਲਾਤ ਨੇ ਬਾਰਡਰ ਦੇ ਉੱਤੇ, ਕੀ ਕੁਝ ਕਹਿਣਾ ਇਹਨਾਂ ਕਿਸਾਨਾਂ ਦਾ, ਉਹ ਵੀ ਤੁਹਾਨੂੰ ਜਿਹੜਾ ਸੁਣਾਇਆ ਹੈ। ਲੇਕਿਨ ਕਿਸਾਨਾਂ ਦੀ ਅੱਜ ਮੀਟਿੰਗ ਹੈ ਚੰਡੀਗੜ੍ਹ ਦੇ ਵਿੱਚ, ਮੀਟਿੰਗ ਕਰਨ ਤੋਂ ਬਾਅਦ ਜਿਹੜਾ ਸਿੱਟਾ ਨਿਕਲਦਾ ਉਹ ਕੀ ਨਿਕਲਦਾ ਕਿ ਕਿਸਾਨ ਜਿਹੜੇ ਉਹ ਅੱਗੇ ਵਧਣਗੇ, ਦਿੱਲੀ ਕੂਚ ਕਰਨਗੇ, ਜਾਂ ਫਿਰ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਮੰਨ ਕੇ ਕੇਂਦਰ ਸਰਕਾਰ ਦੇ ਨਾਲ ਸਹਿਮਤੀ ਹੋ ਕੇ ਅੰਦੋਲਨ ਜਿਹੜਾ ਉਹ ਖਤਮ ਹੋ ਜਾਂਦਾ। ਅੱਜ ਸ਼ਾਮ ਨੂੰ ਮੀਟਿੰਗ ਹੈ ਤਾਂ ਸਮਾਂ ਦੱਸੇਗਾ ਕਿ ਕੀ ਹਾਲਾਤ ਨੇ ਔਰ ਕੀ ਕੁਝ ਜਿਹੜਾ ਅੱਗੇ ਹੋਣ ਵਾਲਾ ਹੈ। ਸ਼ੰਭੂ ਬੈਰੀਅਰ ਦੀਆਂ ਵੱਖ ਵੱਖ ਤਸਵੀਰਾਂ ਦੇ ਨਾਲ ਰਿਪੋਰਟ ਜਿਹੜੀ ਉਹ ਲਗਾਤਾਰ ਦੈਨਿਕ ਸਵੇਰਾ ਦੇ ਮਾਧਿਅਮ ਰਾਹੀਂ ਤੁਹਾਨੂੰ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, ਦੈਨਿਕ ਸਵੇਰਾ ਟੀਵੀ, ਸ਼ੰਭੂ ਬੈਰੀਅਰ।